गुरु रामदास की वसाई हुई नगरी श्री अमृतसर असीं मौजूद हाँ। माना सिंह गेट दे असीं मौजूद हाँ। एक साइड ते बस स्टैंड आ जिथे हजारां की गिनती दे विच श्रद्धालु दूर दराडे तो हरिमंदर साहब दर्शन करने वास्ते आते हैं। जिदा देख सकते हो बस स्टैंड तो उतरते हैं फिर ई रिक्शा करके हरिमंदर साहब पहुँचते हैं। ये तस्वीर असी साझिया कर रहे हैं कि इतों लंबे समय तो सानू ये शिकायतें आ रही सी कि इसकी खबर लगाई जाए इस रस्ते की। वो खबर भी दिखावे तू कि पूरा रस्ता एक पासे शराब का ठेका। कैमरा परसन कहूँगा कली कली तस्वीर साझी की जाए। एक पासे आ देख सकते हो जग मगमदा होया बोर्ड ठेका शराब अंग्रेजी देसी का इंग्लिश वाइन एंड बीयर शॉप ठीक है जी। उस तो बाद एसी चिकन आ जाता। उस तो बाद ये रस्ता हरिमंदर साहब नू जांदा गुरु नगरी जिथे लखां संगतां दीआं आसां गुरु साहब दे नाल ने जुड़ियां होईयां ने। लोग गुरु साहब दा शुकराना करन वास्ते पहुँचते ने पर जदों अपने गड्डियां ते जां व्हीकलां दे उपर इस रस्ते ताईं लंघदे ने मत्था टेकन तो पहलां गुरु घर जाण तो पहलां ये चीज़ां सामने आउंदियां ने। शराब दे ठेके तंबाकू दीआं दुकानां मीट दीआं दुकानां वो संगतां दी जिहड़ी आस्था हुंदी आ अपने बच्चों लै के गुरु साहब के बारे प्रचार करते हैं उन्हां मनां दे उपर की बीतदी आ। इस करके असी किसे ठेके नू जां मीट वाले नू टारगेट नहीं कर रहे। साडा इक्को मकसद हैगा कि कारोबार बनिया वा घर चलाउण नू पर इस कारोबार का कोई होर नजरिया चेंज किया जाए जगह चेंज की जाए क्योंकि यह गुरु रामदास की नगरी हैगी आ। पंज दरवाजे गुरु साहब ने रखे सी मुस्लिम भाईचारा कोई हिंदू चाहिए कोई भी धर्म का हो गुरु घर आ के गुरु के अगे सीच चुका के शुकराना करता वा कि सरबत भले की अरदास करता वा। पर इस रस्ते थानी जाते हुए जो तो तस्वीर सामने आदियां ने तो मन ठेस पहुँचती है गुरसिखा ने। बिल्कुल जी आ देख सकते हो श्री हरिमंदर साहब का जाने वाला रस्ता तो अगे ए सी चिकन रिजॉर्ट बीयर बार ये दो कॉम्बीनेशन देख सकते हो तुम कि दोनों बोर्डों के उपर एक पास श्री हरिमंदर साहब में जाने वाला रस्ता दूजे बोर्ड के उपर चिकन का कि लोगों के एक मैसेज जाएगा। यह हैरानी वाली गल हैगी हूँ असी रस्ते तो अलावा एक पास पंजाबी लिखा हुआ एक पास इंग्लिश लिखा गोल्डन टैंपल क्योंकि NRI विदेशों के उन्हों की बड़ी आस्था वा वह भी इतने गुरु घर मत्था टेकन वास्ते पहुँचते हैं। पर साडा मकसद किसी के काम को टारगेट नहीं है। साडा मकसद यही आ जिहड़े गुरु घर के रस्ते हैगे ने उन्होंने अंदर मीट शराब दीआं दुकानां नहीं होनी चाहीदियां। कुछ लोग मिले ने गलबात भी उन्होंने नाल असीं करांगे जिहड़े इत्थे लोग जुड़े ने। वाहिगुरू जी का खालसा वाहिगुरू जी की फतेह। वाहिगुरू जी का खालसा वाहिगुरू जी की फतेह। भाई साहब अपना नाम दस के सब तो पहले रणजीत सिंह भोमा प्रधान समाज सुधार संस्था पंजाब सुपरवाइजर सचखंड श्री हरिमंदर साहब समूह निवासा। भोमा साहब की कहना चाहोगे तस्वीर साफ हुंदी आ एक साइड बस अड्डा लोग हजारां की गिनती दे विच श्रद्धालु अपनी आसा लैके हरिमंदर साहब पहुँचते हैं पर एंट्री के उपर ही बोर्ड लगा जरूर हरिमंदर साहब का पर दोनों पासे चिकन ते शराब दी दुकानां। बड़े दुखी हिरदे दे नाल कहना पै रहा है कि सचखंड श्री हरिमंदर साहब पूरे विश्व के एक धार्मिक पवित्र स्थान है। इस पवित्र स्थान से रोजाना ही देश विदेश तो हवाई जहाजा राही रेलों राही ट्रेनों राही अपने व्हीकलों राही लखा ही संगत देश विदेश तो जड़िया नतमस्तक जिथे हुण खड़े हैं बस स्टैंड का पहला चौंक है चौंक महा सिंह जिथे आप जी वेख सकते हो लिखा AC चिकन रेस्टोरेंट बीयर बार मुर्गे दियां दुकानां खुल्लियां होईयां हन। दो शराब दे ठेके इस चौंक च सरेआम संगतां दी सरदा नूं सट मार रहे हन। पान बीड़ी दियां दुकानां जिहड़ियां संगतां दी सरदा नूं सट मार रहियां हन। इत्थे जिहड़ा सुंदर गेट जिहड़ा आउंदियां ही जिहड़ा इह शराब दे ठेके जिहड़े आ पक्के तौर ते बंद हो के सुंदर दर्शनी डोरी इत्थे बननी चाहीदी है तां जो कि देश विदेश तों संगतां जिहड़ियां नतमस्तक हो के बड़ी श्रद्धा भावना के नाल उन्हां दे मन नूं कोई भी शराब दे ठेके मीट दीआं दुकानां पान बीड़ी दीआं दुकानां वेख के श्रद्धा नूं भावना नूं सट ना वजे। असीं जिला प्रशासन नूं SDM साहब नूं DC साहब नूं 12-13 सालां तों बड़े वड्डे पद्धर ते सिख संगतां दे संजोग दे नाल मंग पत्र दित्ते जा रहे हन पर जिला प्रशासन कुंभकर्णी नींदे सुत्ता होया है। जेकर अमृतसर दा DC बन जे पुलिस कमिश्नर बन जे SSP बन जाए कोई जज बन जाए सब तो पहलों सचखंड श्री हरिमंदर साहब धन धन बाबा दीप सिंह महाराज दे अते सत्कार जो हिंदुआं दा तीर्थ है दरगैणा मंदिर
सारे ही धार्मिक स्थानों के दर्शन कर परिवारों समेत ये सारे अवसर पहुँचते हैं, पर बड़े दुखी हिरदे दे नाल कहना पै रहा है कि इन्ह पवित्र स्थानों से इन्हों माण सम्मान भी किया जाता है, पर जो शराब के ठेके मीट दुकाना पान पीने दुकाना संगत की श्रद्धा को सट मार वक् वक् मंग पत्र दिते हैं वह सिर्फ रद्दी ची ही सुट दिते जाते हैं। इस गल की जी बड़ी मन में जी दुखी हिरदे दे नाल कहना पै रहा है कि प्रशासन कुंभकर्णी नींदे सुता पिया है। सचखंड श्री हरिमंदर साहब 29 अते 30 अक्तूबर न साहब श्री गुरु रामदास महाराज जी का प्रकाश दिहाड़ा लखां ही संगतां देश विदेश तो जिहड़ियां पहुँच के वड्डे पद्धर ते मना रहियां हन। वेखो सचखंड श्री हरिमंदर साहब पहला बोर्ड ते लिखा होया है ते चूहिआं ने रुड्डां कढ़ियां होईआं हन चौंक दे विच ते दो शराब दे ठेके संगतां दी सरदां नूं सट मारे हन, सड़कां टुट्टियां होईआं हन ते कोई भी जेकर किसी अफसर का किसी गरीब का ज अमीर के बेटे का विआह होवे एक साल तो पहला ही सारिया घर तैयारियां चलन डह पैंदियां, पर गुरु रामदास महाराज की सिफती के घर नूं साहब श्री गुरु रामदास महाराज का गुरपुरब 29 अते 30 तरीक नूं बड़े वड्डे नगर कीर्तन के तौर पर मनाया जा रहा है, पर जिथों की नगर कीर्तन लखां ही संगतां दे गुरु ग्रंथ साहब की हजूरी दे विच चलना है ओदियां सारियां सड़कां दा बहुत माड़ा हाल है अते ट्रैफिक वड्डे पद्धर ते जाम रहिंदा है। कोई ट्रैफिक वाला जिहड़ा अपनी ड्यूटी जिहड़ी आ सुचारू ढंग नाल नहीं कर रहा, जिथे ट्रैफिक हुंदी है उत्थे कोई ट्रैफिक वाला नज़र नहीं आउंदा अते मना करन दे बावजूद भी बड़े वड्डे पद्धर ते जिहड़े व्हीकल जिहड़े आ सैकड़िआं दी तादाद दे विच ट्रैफिक नूं जाम करदे हन। मसलन लगदा कि जदों कोई भी 8-9 घंटे का सफ़र करके हरिमंदर साहब आस्था लैके आता बच्चों नूं अपने नूं गुरबाणी नाल जोड़न वास्ते चीज़ां दसी, पर यह जिहड़ा रस्ता हैगा वा लंबे समय तो तुसीं मंग कर रहे हो कि आ दुकाना बंद होनी चाहिए, तुहाडे वल्लों कई फ्लैग मार्च भी कढ़े गए ने, यह चीज़ प्रशासन क्यों सुता होया? इसे गल का जिहड़ी आ मन ते दुख आ रहा है कि सारे ही अफसर साई जे कोई महाराज वल्लों इन्हां नूं कोई अहुदा मिल जांदा है ते नतमस्तक होने लिए परिवारों समेत इस गुरु घर सचखंड श्री हरिमंदर साहब धन धन बाबा दीप सिंह दरग्याणा मंदिर परिवारों से पहुँचते हैं, पर खुशियां लैन इन्हों धार्मिक स्थानों से आते हैं, पर पता नहीं इन्हों की जमीर क्यों जी कुंभकर्णी नींदे सुती पई है। असी प्रशासन को भगवंत मान सरकार को बेनती करते हाँ कि आपने वादा किया कि साड़ी सरकार बनी तो असी अमृतसर को पवित्र शहर का दर्जा देवे, असी भगवंत मान सरकार को बेनती करते हाँ कि पवित्र शहर का दर्जा भावें बाद मिल जाए, चंडीगढ़ की तर्ज से शराब के ठेके मीट दुकाना पान पीट दुकाना की वक्री जी मार्केट जी इन धार्मिक स्थानों तो बंद की जाए अते सुंदर जड़िया सड़क बनाईया जाए जो कि देश विदेश तो संगत जड़िया नतमस्तक हो आ रही हैं उन्होंने रोजाना ही श्रद्धा भावना सट वजती है ता जो कि देश विदेश दंगत जोड़ा मैसेज वधिया जाए। बिल्कुल जी, फिर कैमरा परसन क्योंकि तस्वीर दिखाई जान ये तस्वीर बड़ा कुछ बयान कर दें क्योंकि गुरु घर आसा लैके श्रद्धालु पहुँचते हैं कि मैं अपने बच्चों नू गुरबाणी ना जोड़न वाली चीज़ा दसूँगा, पर उस तो पहला आ दे सकते हो कि आ रस्ते दे हालात की ने, दे सकते हो कि जगह जगह के उपर रेहड़ियाँ लगिया हुई ने, सब तो वड्डी गल आ रही है कि शराब तंबाकू तो मीट वाली जी दुकाना ने वो बंद करवाई जा। होर भी श्रद्धालुओं ने गलबात करते हैं कि लोगों का की कहना, होर श्रद्धालु है उन्होंने भी गलबात करते हैं जेडे कारोबारी इतने जिन्हों दुकाना है। बाबा जी सब तो पहले अपना नाम दस। गुरजीत सिंह। गुरजीत सिंह जी गुरु की नगरी जी। हाँ जी हाँ जी इतों के रहने वाले हैं। एक चीज तस्वीर सामने आ जी हरिमंदर साहब जाने वाला रस्ता जी तो इतने मीट ठेके दुकाना जेडे लखा की तादाद श्रद्धालु आते हैं की मैसेज आता जी? मतलब कि नहीं होनी चाहिए, नहीं होनी चाहिए इतने। हाँ बंद करो होना ठीक है तुहाडी गल। बिलकुल जी आ देख सकते हो कि श्रद्धालु भी जिहड़े इत्थे पहुंच रहे ने वह भी इस चीज़ नाल सहमत हैगे ने कि गुरु घर के रस्ते दे विच मीट शराब दीआं दुकानां बंद होनी चाहीदियां। आ देख सकते हो कि हरिमंदर साहब नूं ई रिक्शा आटो चालक ज
ਜਿਹੜੇ ਕਿ ਭਰ ਭਰ ਕੇ ਸੰਗਤਾਂ ਦੇ ਗੁਰੂ ਘਰਾਂ ਦੇ ਵਿੱਚ ਪਹੁੰਚ ਰਹੇ ਨੇ ਕਿ ਗੁਰੂ ਘਰਾਂ ਦੇ ਵਿੱਚ ਸੰਗਤਾਂ ਪਹੁੰਚ ਰਹੀਆਂ ਨੇ ਅਤੇ ਜਦੋਂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਨਿਕਲਦੇ ਨੇ ਪਰ ਜਦੋਂ ਇੱਦਾਂ ਦੀਆਂ ਦੁਕਾਨਾਂ ਆਉਂਦੀਆਂ ਨੇ ਤਾਂ ਕੀ ਮੈਸੇਜ ਅੰਮ੍ਰਿਤਸਰ ਗੁਰੂ ਨਗਰ ਜੀ ਤੋਂ ਜਾਂਦਾ ਹਰਿਮੰਦਰ ਸਾਹਿਬ ਜਾਣ ਵਾਲੇ ਸ਼ਰਧਾਲੂ ਵੀ ਸਾਡੇ ਨਾਲ ਹੈਗੇ ਨੇ ਗੱਲਬਾਤ ਕਰਦੇ ਹਾਂ ਕਿ ਜਿਹੜੇ ਡੇਲੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਪਹੁੰਚਦੇ ਨੇ ਬਾਬੇ ਕੀ ਨਾਮ ਹੈ ਜੀ ਮੇਰਾ ਨਾਮ ਵਰਿੰਦਰ ਸਿੰਘ ਹੈ ਜੀ ਹਰਿਮੰਦਰ ਸਿੰਘ ਜੀ ਅਸੀਂ ਵਿਜ਼ਿਟ ਕਰ ਰਹੇ ਹਾਂ ਕਿ ਜਿਹੜੇ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤੇ ਨੇ ਜਿੱਥੇ ਮੀਟ ਦੀਆਂ ਦੁਕਾਨਾਂ ਤੰਬਾਕੂ ਸ਼ਰਾਬ ਦੀਆਂ ਐਂਟਰੀ ਦੇ ਉੱਪਰ ਹੈਗੀਆਂ ਨੇ ਉਹਨਾਂ ਨੂੰ ਲੈ ਕੇ ਅਸੀਂ ਵਿਜ਼ਿਟ ਕਰ ਰਹੇ ਹਾਂ ਕਿ ਬੰਦ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਇਹ ਸਾਡੀ ਧਾਰਮਿਕ ਸਿਟੀ ਹੈ ਜੀ ਜੇ ਅਸੀਂ ਇਹਦਾ ਨਹੀਂ ਸੰਭਾਲ ਕਰਾਂਗੇ ਤਾਂ ਅਸੀਂ ਪੰਜਾਬ ਦਾ ਕੀ ਸੰਭਾਲ ਕਰਾਂਗੇ ਇਹਦੇ ਰਸਤੇ 'ਚ ਜਾਂਦੇ ਆ ਤੁਹਾਨੂੰ ਖੱਡੇ ਬੜੇ ਨਜ਼ਰ ਆਉਣਗੇ ਜਿਹੜਾ ਕਿ ਬਾਹਰੋਂ ਆਏ ਯਾਤਰੀ ਨੂੰ ਬੁਰਾ ਪ੍ਰਭਾਵ ਪੈਂਦਾ ਵਾ ਇਸ ਉੱਚੇ ਪੁਲ ਵੱਲੋਂ ਜੋ ਅਸੀਂ ਬਾਹਰ ਦੀਆਂ ਗੱਡੀਆਂ ਇੱਥੇ ਉਤਰਦੀਆਂ ਨੇ ਸ਼ਹਿਰ ਦੇ ਅੰਦਰੂਨ ਹਾਲਾਤ ਇਹੋ ਜਿਹੇ ਨੇ ਕਿ ਤੁਸੀਂ ਵੇਖ ਕੇ ਹੈਰਾਨ ਹੋਵੋਗੇ ਆਸੇ ਪਾਸੇ ਤੁਸੀਂ ਕੈਮਰਾ ਮਾਰ ਕੇ ਦੇਖ ਸਕਦੇ ਹੋ ਪਾਣੀ ਇਕੱਠਾ ਹੋਇਆ ਖੱਡੇ ਨੇ ਅਤੇ ਜਿਹੜੇ ਬਾਹਰ ਦੀ ਸੰਗਤ ਆਉਂਦੀ ਉਹਨਾਂ 'ਤੇ ਕੀ ਪ੍ਰਭਾਵ ਪੈਂਦਾ ਹੈਗਾ ਉਸ ਤੋਂ ਬਾਅਦ ਆ ਜਾਂਦੀ ਹੈ ਜੀ ਸ਼ਰਾਬ ਦੀ ਗੱਲ ਸ਼ਰਾਬ ਦੇ ਠੇਕੇ ਦੇਖੋ ਨਾਲ ਹੀ ਤਿੰਨ ਨੇ ਇੱਥੇ ਇੱਕ ਚੌਂਕ ਹੈ ਮੇਨ ਚੌਂਕ ਹੈ ਬੱਸ ਅੱਡੇ ਦਾ ਜਿੰਨਾ ਵੀ ਯਾਤਰੀ ਬੱਸ ਅੱਡੇ ਰਾਹੀਂ ਅੰਮ੍ਰਿਤਸਰ ਵਿੱਚ ਆਉਂਦਾ ਹੈ ਅਤੇ ਇਹ ਚੌਂਕ ਦੇ ਵਿੱਚੋਂ ਹੋ ਕੇ ਜਾਂਦਾ ਅਤੇ ਜੇ ਤਿੰਨ ਸ਼ਰਾਬ ਦੇ ਅੱਡੇ ਆਉਂਦੇ ਹੀ ਨਜ਼ਰ ਆਉਣਗੇ ਅਤੇ ਉਹਦੀ ਕੀ ਸ਼ਰਧਾ ਹੋਏਗੀ ਗੁਰੂ ਘਰ ਦੇ ਪ੍ਰਤੀ ਇਹ ਇੰਨਾ ਕੁ ਮਦਭਾਗੀ ਹਾਲਤ ਹੋ ਚੁੱਕੀ ਹੈ ਅੰਦਰੂਨੀ ਹਾਲਾਤ ਉਹਨੇ ਇਹ ਕਾਰਪੋਰੇਸ਼ਨ ਬਿਲਕੁਲ ਧਿਆਨ ਨਹੀਂ ਦੇ ਰਹੀ ਇਸ ਪਾਸੇ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਸੀਨੀਅਰ ਅਫਸਰਾਂ ਨੂੰ ਧਿਆਨ ਦੇਣਾ ਚਾਹੀਦਾ ਜੇ ਇਸ ਪਾਸੇ ਨਹੀਂ ਧਿਆਨ ਦੇਣਗੇ ਤਾਂ ਉਹਨਾਂ ਦੇ ਅਫਸਰ ਸ਼ਾਹੀ ਦਾ ਕੀ ਫਾਇਦਾ ਲੱਗਦਾ ਕਿ ਚੰਦ ਪੈਸਿਆਂ ਕਰਕੇ ਪ੍ਰਸ਼ਾਸਨ ਸੁੱਤਾ ਆ ਬਿਲਕੁਲ ਜੀ ਬਿਲਕੁਲ 100% ਜੀ ਕੋਈ ਨਹੀਂ ਜੀ ਅਫਸਰ ਸੀਟਾਂ 'ਤੇ ਬੈਠੇ ਰਹਿੰਦੇ ਨੇ ਉਹ ਆ ਕੇ ਮਾਰਕੀਟ 'ਚ ਵੇਖਣ ਕੀ ਹਾਲਾਤ ਨੇ ਉਹ ਏਸੀ ਕਮਰਿਆਂ 'ਚ ਬੈਠੇ ਰਹਿੰਦੇ ਨੇ ਤਨਖਾਹਾਂ ਮਿਲਦੀਆਂ ਰਹਿੰਦੀਆਂ ਇਹ ਆਮ ਆਦਮੀ ਵੇਖੋ ਕਿੰਨਾ ਕੀ ਉਹਦੇ ਨਾਲ ਬੀਤ ਰਹੀ ਹੈ ਆਸੇ ਪਾਸੇ ਦੇਖੋ ਤੁਸੀਂ ਆਪ ਵੀ ਦੇਖ ਰਹੇ ਹੋ ਕੀ ਹਾਲਾਤ ਨੇ ਇੰਨੇ ਇੰਨੇ ਟੋਏ ਨੇ ਗੱਡੀ ਜੇ ਆਉਂਦੀ ਹੈ ਤਾਂ 2 ਫੁੱਟ ਉਲਟ ਜਾਂਦੀ ਹੁਣ ਮੇਰੇ ਸਾਹਮਣੇ ਆਟੋ ਰਿਕਸ਼ਾ ਇੱਕ ਟੋਏ ਦੇ ਵਿੱਚ ਉਲਟ ਗਈ ਮਸਾ ਮਸਾ ਬਚੇ ਜਿਹਦੇ ਜੇ ਸਾਡਾ ਇਹ ਹਾਲ ਹੈ ਸ਼ਰਾਬ ਦੇ ਹੈਗੇ ਨੇ ਲੋਕ ਇੱਥੇ ਸ਼ਰਾਬਾਂ ਪੀ ਕੇ ਸੜਕ ਦੇ ਬੋਤਲਾਂ ਸੁੱਟ ਜਾਂਦੇ ਨੇ ਜਿਹੜੇ ਯਾਤਰੀ ਲੰਘਦੇ ਉਹਨਾਂ ਦੇ ਪੈਰਾਂ 'ਚ ਵੱਜਦੀਆਂ ਕੱਚ ਦੇਖੋ ਜੀ ਉਹ ਤਾਂ ਵੱਖਰੀ ਗੱਲ ਹੈ ਜਿਹੜਾ ਸ਼ਰਾਬ ਪੀ ਕੇ ਭੁੜਦੰਗ ਮਚਾਏਗਾ ਉਹਨੂੰ ਕਿੱਦਾਂ ਕੰਟਰੋਲ ਕਰਾਂਗੇ ਪੁਲਿਸ ਸ਼ਰਾਬ ਪੀਣ 'ਤੇ ਥੋੜ੍ਹੀ ਕਿਸੇ ਨੂੰ ਅਰੈਸਟ ਕਰ ਸਕਦੀ ਹੈ ਬਾਕੀ ਇਹ ਕਹਿੰਦਾ ਸ਼ਰਾਬ ਦੇ ਠੇਕਿਆਂ ਨੂੰ ਪਾਸੇ ਲਿਜਾਣਾ ਚਾਹੀਦਾ ਜਿਹਦੇ ਨਾਲ ਕਿ ਸਾਡੇ ਸ਼ਹਿਰ ਦੇ ਹਾਲਾਤ ਖਰਾਬ ਨਾ ਹੋਣ ਇਹਨਾਂ ਲੋਕਾਂ ਬਾਰੇ ਕੋਈ ਸੋਚਦਾ ਹੀ ਨਹੀਂ ਗਾ ਇੱਥੇ ਦੇ ਮੰਗਤੇ ਦੇਖ ਲਓ ਇਹ ਕਾਲ ਗਲਸ ਤੁਰੀਆਂ ਫਿਰਦੀਆਂ ਬੁਰਾ ਹਾਲ ਆ ਜੀ ਅੰਮ੍ਰਿਤਸਰ ਦਾ ਇਹ ਚੌਂਕ ਦਾ ਇੱਥੇ ਦੇਖੋ ਸਟਰੀਟ ਲਾਈਟਾਂ ਬੰਦ ਨੇ ਅਤੇ ਜੇ ਤੁਸੀਂ ਆਓਗੇ ਹੀ ਨਹੀਂ ਸੜਕਾਂ 'ਤੇ ਤਾਂ ਕੌਣ ਕੌਣ ਕਿਸੇ ਨੂੰ ਦੱਸੇਗਾ ਆ ਕੇ ਦੇਖੋ ਨਾ ਕੀ ਹਾਲਾਤ ਨੇ ਕੋਈ ਇਸ ਬਾਰੇ ਧਿਆਨ ਨਹੀਂ ਹੈ ਇਸ ਬਾਰੇ ਤੁਸੀਂ ਮੀਡੀਆ ਦੇਸ਼ ਵਿਦੇਸ਼ ਤੋਂ ਜਿਹੜੀਆਂ ਸੰਗਤਾਂ ਆਉਂਦੀਆਂ ਨੇ 8-9 ਘੰਟੇ ਦਾ ਸਫ਼ਰ ਕਰਕੇ ਹਰਿਮੰਦਰ ਸਾਹਿਬ ਆਪਣੇ ਪਰਿਵਾਰ ਆਪਣੇ ਬੱਚਿਆਂ ਨੂੰ ਸਿਖਾਉਣ ਵਾਸਤੇ ਗੁਰਬਾਣੀ ਨਾਲ ਜੋੜਨ ਵਾਸਤੇ ਪਰ ਜਦੋਂ ਇੱਦਾਂ ਦੀਆਂ ਚੀਜ਼ਾਂ ਤਸਵੀਰਾਂ ਸਾਹਮਣੇ ਆਉਣੀਆਂ ਕੀ ਉਹਨਾਂ ਦਾ ਅਸਰ ਹੋਵੇਗਾ ਦੇਖੋ ਜੀ ਇਹ ਤਾਂ ਅਫਸਰ ਸ਼ਾਹੀ ਦਾ ਕੰਮ ਹੈ ਉਹ ਨਹੀਂ ਸੀਟਾਂ ਤੋਂ ਉੱਠਣ ਲਈ ਤਿਆਰ ਉਹ ਨਹੀਂ ਦੇਖਣ ਲਈ ਤਿਆਰ ਜਿਹੜੀ ਪੁਲਿਸ ਹੈ ਉਹ ਵੇਖਣ ਲਈ ਤਿਆਰ ਹੀ ਨਹੀਂ ਗਈ ਕਿ ਸੜਕਾਂ 'ਤੇ ਕੀ ਹੋ ਰਿਹਾ ਆਪਣੇ ਦਫ਼ਤਰਾਂ 'ਚ ਬੈਠੇ ਨੇ ਡਿਪਾਰਟਮੈਂਟ ਚੱਲਦੇ ਆ ਚੱਲੀ ਜਾਂਦਾ ਜੇ ਇਸ ਤਰ੍ਹਾਂ ਦੇ ਹਾਲਾਤ ਰਹੇ ਤਾਂ ਪੰਜਾਬ ਦੇ ਹਾਲਾਤ ਹੋਰ ਜ਼ਿਆਦਾ ਮਾੜੇ ਹੋ ਜਾਣਗੇ ਇਹ ਜਿਹਦੀ ਡਿਊਟੀ ਹੈ ਜਿਹੜਾ ਜ਼ਿੰਮੇਵਾਰ ਬੰਦਾ ਹੈ ਉਹ ਕੰਮ ਕਰਨ ਲਈ ਤਿਆਰ ਹੀ ਨਹੀਂ ਹੈ ਤੁਸੀਂ ਉਹਨੂੰ ਜ਼ਬਰਦਸਤੀ ਥੋੜ੍ਹੀ ਕੰਮ ਕਰਾ ਸਕਦੇ ਹੋ ਉਹਦੀ ਵਿਲਿੰਗ ਹੀ ਨਹੀਂ ਹੈ ਉਹ ਦੇਖਣਾ ਹੀ ਨਹੀਂ ਚਾਹੁੰਦਾ ਕਿ ਬਾਹਰ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਅਤੇ ਇੱਕ ਦੂਜੇ 'ਤੇ ਅਸੀਂ ਦੋਸ਼ ਲਾਈ ਜਾਂਦੇ ਹਾਂ ਬਸ ਇਸੇ ਤਰ੍ਹਾਂ ਹੀ ਚੱਲੀ ਜਾ ਰਹੀ ਹੈ ਇਹ ਪੰਜਾਬ ਦੇ ਹਾਲਾਤ ਜਿਹੜੇ ਇਹਨਾਂ ਲੋਕਾਂ ਨੇ ਹੀ ਖਰਾਬ ਕੀਤੇ ਹੋਏ ਨੇ ਜੇ ਅਫਸਰ ਸ਼ਾਹੀ ਠੀਕ ਹੋ ਜਾਏ ਤਾਂ ਸਭ ਕੁਝ ਠੀਕ ਹੋ ਜਾਏਗਾ ਬਿਲਕੁਲ ਇਹ ਦੁਕਾਨਾਂ 'ਤੇ ਕਹਿੰਦੇ ਨਾਮ ਬੜੇ ਹੈਗੇ ਔਰ ਜੋ ਬਾਬਿਆਂ ਦੇ ਨਾਮ 'ਤੇ ਵੀ ਕਈ ਰੱਖੇ ਇਹਨਾਂ ਨੇ ਨਾਮ ਕਹੀਆਂ ਮੈਂ ਨਾ ਜੀ ਠਾਣਾ ਬੀ ਡਿਵੀਜ਼ਨ ਤੋਂ ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੇ ਜਾਣਾ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮਹਾਰਾਜ ਨੂੰ ਧੰਨ ਧੰਨ ਬਾਬਾ ਬੀ ਡਿਵੀਜ਼ਨ ਤੋਂ ਜਾਣਾ ਕਈਆਂ ਵਾਲੇ ਬਾਜ਼ਾਰ ਤੋਂ ਪਹਿਲਾਂ ਆਹ ਰੋਡ 'ਤੇ ਲਿਖਿਆ ਰਣਜੀਤ ਕੁਮਾਰ ਮੀਟ ਵਾਲਾ ਭਾਈ ਸਾਹਿਬ ਮੀਟ ਵਾਲਾ ਥਾਣਾ ਬੀ ਡਿਵੀਜ਼ਨ ਜਦੋਂ ਮੁੜ ਜਾਈਏ ਕਈ ਵਾਲੇ ਬਾਜ਼ਾਰ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਨੂੰ ਸਰਾਵਾਂ ਨੂੰ ਅਤੇ ਥਾਣਾ ਬੀ ਡਿਵੀਜ਼ਨ ਤੋਂ ਪਹਿਲਾਂ ਲਿਖਿਆ ਬਿੱਲਾ ਮੀਟ ਵਾਲਾ ਰਾਜੂ ਮੀਟ ਵਾਲਾ ਜਿੰਮੀ ਮੀਟ ਵਾਲਾ ਹਲਾਲ ਮੀਟ ਵਾਲਾ ਰਾਜੂ ਮੀਟ ਵਾਲਾ ਅਤੇ ਬੋਬੀ ਮੀਟ ਵਾਲਾ ਅਤੇ ਅਨੇਕਾਂ ਹੀ ਛੋਟੇ ਛੋਟੇ ਹੋਟਲ ਆ ਜਿਸ 'ਚ ਸਮੈਕ ਵੀ ਸਰੇਆਮ ਚੱਲ ਰਹੀ ਆ ਅਤੇ ਦੇਹ ਵਪਾਰ ਦਾ ਧੰਦਾ ਵੀ ਬੜੇ ਵੱਡੇ ਪੱਧਰ 'ਤੇ ਹੋ ਰਿਹਾ ਅਤੇ ਵੱਡੇ ਵੱਡੇ ਪੁਲਿਸ ਅਫਸਰਾਂ ਨੂੰ ਇਹ ਜਿਹੜੇ ਮਹੀਨੇ ਜਾ ਰਹੇ ਆ ਅਸੀਂ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਮਾਨ ਸਾਹਿਬ ਤੁਸੀਂ ਬੜੇ ਬੜੇ ਵੱਡੇ ਬੋਰਡ ਲਾਉਣ ਡੇ ਮਸ਼ਹੂਰੀਆਂ ਲਈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਮਹਾਰਾਜ ਦੀ ਪਵਿੱਤਰਤਾ ਬਹਾਲੀ ਵੱਲ ਤੁਹਾਡਾ ਕਿਸੇ ਵੀ ਜ਼ਿਲ੍ਹਾ ਪ੍ਰਸ਼ਾਸਨ DC ਦਾ ਕੋਈ ਧਿਆਨ ਨਹੀਂ ਇਹਨਾਂ ਰਸਤਿਆਂ ਦੇ ਵਿੱਚ ਬੱਸ ਅੱਡੇ ਤੋਂ ਪਹਿਲਾਂ ਚੌਂਕ ਮਹਾਂ ਸਿੰਘ ਹਾਲ ਗੇਟ 'ਤੇ ਮੱਸੀ ਮੰਡੀ ਦਾ ਬਾਜ਼ਾਰ ਬਣਿਆ ਅਤੇ ਦਰਗਿਆਣਾ ਮੰਦਰ ਦੇ ਲਾਗੇ ਮੀਟ ਦੀਆਂ ਦੁਕਾਨਾਂ ਸ਼ਰਾਬ ਦੇ ਠੇਕੇ ਸਰੇਆਮ ਜਿਹੜੇ ਆ ਨਜ਼ਰ ਆ ਰਹੇ ਹਨ ਢੋਲੀ ਮਹੱਲੇ ਜਾਣੀ ਮੀਟ ਦੀਆਂ ਦੁਕਾਨਾਂ ਉੱਥੋਂ ਲੰਗਰ ਦੀ ਸਮੱਗਰੀ ਜਾਂਦੀ ਆ ਉੱਧਰ ਦੀ ਕਣਕ ਜਾਂਦੀ ਆ ਉਹਨਾਂ ਦਾ ਜਿਹੜਾ ਚੌਲ ਜਾਂਦੇ ਨੇ ਬਾਲਣ ਜਾਂਦਾ ਜਿਹੜਾ ਲੰਗਰ 'ਚ ਇਸਤੇਮਾਲ ਕੀਤਾ ਜਾਂਦਾ ਉਹ ਲੱਗਦਾ ਕਿ ਕਈ ਚੀਜ਼ਾਂ ਮਨ ਨੂੰ ਭਾਵ
ਉਹਨਾਂ ਦੀ ਅੱਧੀ ਸਰਦਾ ਤੇ ਇੱਥੇ ਖਤਮ ਹੋ ਜਾਂਦੀ। ਬੜੀ ਭਾਵਨਾ ਦੇ ਨਾਲ ਦੇਸ਼ ਵਿਦੇਸ਼ ਤੋਂ ਹਵਾਈ ਜਹਾਜ਼ਾਂ ਰਾਹੀਂ 18 ਘੰਟੇ 8-8 12-12 ਘੰਟੇ ਜਹਾਜ਼ਾਂ ਰਾਹੀਂ ਉੱਡ ਕੇ ਲੋਕ ਆ ਰਹੇ ਆ ਲੱਖਾਂ ਰੁਪਈਏ ਖਰਚ ਕੇ। ਤੇ ਜਦ ਥਾਣਾ ਬੀ ਡਿਵੀਜ਼ਨ ਥਾਣੀ ਦੇਸ਼ ਵਿਦੇਸ਼ ਤੋਂ ਸੰਗਤਾਂ ਲੰਗਰ ਦੀ ਸਮੱਗਰੀ ਜਿਹੜੀ ਆ ਲੰਗਰ ਲਈ ਬੜੀ ਸ਼ਰਧਾ ਭਾਵਨਾ ਨਾਲ ਖੜਦੇ ਆ, ਅਤੇ ਹੋਰ ਵੀ ਸ੍ਰੀ ਅਖੰਡਪਾਠ ਸਾਹਿਬ ਰਖਾਏ ਹੁੰਦੇ ਹਨ, ਉਹਨਾਂ ਨੇ ਆਪਣੇ ਧਾਰਮਿਕ ਜਿਹੜੀ ਆ ਰਮਾਲਾ ਸਾਹਿਬ ਉਹ ਨਾਲ ਖੜਨੇ ਹੁੰਦੇ ਹਨ। ਅਤੇ ਮੀਟ ਦੀਆਂ ਦੁਕਾਨਾਂ, ਸ਼ਰਾਬ ਦੇ ਠੇਕੇ, ਮੀਟ ਦੀਆਂ ਦੁਕਾਨਾਂ ਅਤੇ ਪਾਣ ਬੀੜ ਦੀਆਂ ਦੁਕਾਨਾਂ ਸੰਗਤਾਂ ਦੀ ਸ਼ਰਧਾ ਨੂੰ ਸੱਟ ਮਾਰੀਆਂ ਹਨ। ਹਰ ਚੌਂਕ ਦੇ ਵਿੱਚ ਵੇਖ ਲਓ ਚੂਹਿਆਂ ਨੇ ਰੁੱਢਾਂ ਕੱਢੀਆਂ ਹੋਈਆਂ ਹਨ। ਜ਼ਿਲ੍ਹਾ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਸਿਰਫ ਭਗਵੰਤ ਮਾਨ ਸਰਕਾਰ ਦਾ ਆਪਣੀਆਂ ਸਾਰਾਗੜੀ ਦੇ ਲਾਗੇ ਬੋਰਡ ਜਿਹੜਾ 24 ਘੰਟੇ ਜਿਹੜਾ ਭਗਵੰਤ ਮਾਨ ਸਰਕਾਰ ਦਾ ਜਿਹੜਾ ਉੱਥੇ ਫਲੈਸ਼ ਚੱਲਦਾ ਰਹਿੰਦਾ ਹੈ। ਜਦਕਿ ਆਦੇਸ਼ ਦਿਓ ਕਿ ਅੱਜ ਰਸਤੇ ਦੇ ਵਿੱਚ ਹੀ ਸ਼ਰਾਬ ਪੀ ਕੇ ਇੱਥੇ ਬੈਠ ਜਾਂਦੇ ਨੇ, ਇੱਥੇ ਬੋਤਲਾਂ ਸੁੱਟ ਦਿੰਦੇ ਨੇ, ਅਤੇ ਜਿਹੜੀ ਸੰਗਤ ਆਦੇਸ਼ ਦਿਓ ਕਿ ਟੈਂਪੂ ਭਰ ਕੇ ਸ਼ਨੀ ਐਤਵਾਰ ਲੋਕ ਪਿੰਡਾਂ ਤੋਂ ਦੂਰ ਦੁਰਾਡੇ ਤੋਂ ਸੰਗਤਾਂ ਪਹੁੰਚਦੀਆਂ ਨੇ, 1.5 ਲੱਖ ਦੇ ਕਰੀਬ ਸੰਗਤ ਆਉਂਦੀ ਹੈ ਜੀ। ਉਹ ਤੁਸੀਂ ਹਿਸਾਬ ਲਾਓ ਅੰਮ੍ਰਿਤਸਰ ਦਾ ਕੀ ਸਾਡੇ 'ਤੇ ਪ੍ਰਭਾਵ ਪੈਂਦਾ ਹੈਗਾ ਅਤੇ ਕੀ ਸੁਨੇਹਾ ਲੈ ਕੇ ਜਾਂਦੇ ਹੋਣਗੇ। ਖਾਸ ਕਰਕੇ ਪ੍ਰਸ਼ਾਸਨ ਨੂੰ ਇਸ ਇਲਾਕੇ ਨੂੰ ਜ਼ਰੂਰੀ ਦੇਖਣਾ ਚਾਹੀਦਾ ਤਾਂ ਕਿ ਇੱਥੋਂ ਦਾ ਸੁਧਾਰ ਹੋ ਸਕੇ, ਅਤੇ ਜੇ ਨਹੀਂ ਦੇਖਣਗੇ ਤਾਂ ਕੱਲ੍ਹ ਨੂੰ ਹੋਰ ਹਾਲਾਤ ਮਾੜੇ ਹੋਣ ਦਾ ਖਦਸ਼ਾ ਹੈ। ਲੱਗਦਾ ਕਿ ਆਹ ਰਸਤੇ ਜਿਹੜੇ ਗੁਰੂ ਸਾਹਿਬ ਦੇ ਘਰ ਨੂੰ ਜਾਣ ਵਾਲੇ ਇਹ ਰਸਤਿਆਂ ਦੇ ਵਿੱਚ ਜਿਹੜੀਆਂ ਚੀਜ਼ਾਂ ਹੈਗੀਆਂ ਇਹ ਬੰਦ ਹੋਣੀਆਂ ਚਾਹੀਦੀਆਂ, ਬਿਲਕੁਲ 100% ਬੰਦ ਹੋਣੀਆਂ ਚਾਹੀਦੀਆਂ ਜੀ। ਦੇਖ ਲਓ ਤੁਹਾਡੇ ਸਾਹਮਣੇ ਬਾਕੀ ਸ਼ਹਿਰਾਂ 'ਚ ਦੇਖਦੇ ਹਾਂ ਅਸੀਂ, ਪ੍ਰਸ਼ਾਸਨ ਬੜਾ ਅੱਛਾ ਕੰਮ ਕਰਦਾ, ਅਫਸਰ ਸ਼ਾਹੀ ਬੜਾ ਅੱਛਾ ਕੰਮ ਕਰਦੀ ਹੈ। ਜਿੱਥੇ ਕੋਈ ਇੱਕ ਅੱਧਾ ਕਰਪਟ ਅਫਸਰ ਆ ਜਾਂਦਾ ਉੱਥੇ ਫਿਰ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ, ਇੱਕ ਨਹੀਂ ਕੰਮ ਕਰਦਾ ਦੂਸਰੇ ਵੀ ਨਹੀਂ ਕੰਮ ਕਰਦੇ, ਇਹਦੇ ਨਾਲ ਦੇਖ ਕੇ ਹਾਲਾਤ ਮਾੜੇ ਹੋਈ ਜਾਂਦੇ ਨੇ, ਪ੍ਰਭਾਵ ਵੇਖ ਲਓ ਕੀ ਪੈ ਰਿਹਾ। ਅਤੇ ਬਾਕੀ ਇਹ ਹੈ ਕਿ ਪੰਜਾਬ ਦੇ ਇਸ ਤਰ੍ਹਾਂ ਦੇ ਹਾਲਾਤ ਰਹੇ ਤਾਂ ਅੱਗੋਂ ਹੋਰ ਹੀ ਮਾੜੇ ਹੋ ਜਾਣਗੇ। ਅਸੀਂ ਜਿਹੜੀ ਆ ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜੀ ਆ ਬੇਨਤੀ ਕਰਦੇ ਹਾਂ ਕਿ ਜਿਹੜੇ ਇਹ ਸ਼ਰਾਬ ਦੇ ਠੇਕੇ ਜਿਹੜੇ ਮਾਰਚ ਦੇ ਵਿੱਚ ਨਿਲਾਮੀ ਕੀਤੀ ਜਾਂਦੀ ਆ, ਇਹਨਾਂ ਚੌਂਕਾਂ ਧਾਰਮਿਕ ਸਥਾਨਾਂ ਦੀ ਨਿਲਾਮੀ ਬਿਲਕੁਲ ਜਿਹੜੀ ਆ ਬੰਦ ਕਰਕੇ ਕਿਸੇ ਹੋਰ ਜਗ੍ਹਾ 'ਤੇ ਜਿਹੜੀ ਆ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਦੇ ਜਿਹੜੀ ਆ ਟੈਂਡਰ ਭਰੇ ਜਾਣ। ਇਸ ਚੌਂਕ 'ਤੇ ਬੱਸ ਅੱਡੇ ਤੋਂ ਪਹਿਲਾਂ ਚੌਂਕ ਦੇ ਵਿੱਚ ਜਿਹੜੀ ਆ ਬਹੁਤ ਸੁੰਦਰ ਜਿਹੜਾ ਦਰਸ਼ਨੀ ਡਿਓਰੀ ਬਣਾਈ ਜਾਵੇ ਅਤੇ ਉਹਦੇ ਉੱਤੇ ਉਚਾਰਨ ਕੀਤਾ ਜਾਵੇ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮਹਾਰਾਜ ਦੇ ਆਉਣ 'ਤੇ ਆਪ ਜੀ ਦਾ ਹਾਰਦਿਕ ਧੰਨਵਾਦ ਅਤੇ ਜੀ ਆਇਆਂ, ਅਤੇ ਥੱਲੇ ਠੰਡੇ ਜਲ ਦੀਆਂ ਸਬੀਲਾਂ ਜਿਹੜੀਆਂ ਪੱਕੇ ਤੌਰ 'ਤੇ ਚੱਲਣ, ਭਾਵੇਂ ਸੰਗਤਾਂ ਬਾਜ਼ਾਰ ਨੂੰ ਜਾਣ ਭਾਵੇਂ ਗੁਰੂ ਘਰ ਨੂੰ ਜਾਣ, ਇੱਥੋਂ ਠੰਡੇ ਜਲ ਦੀਆਂ ਅਤੇ ਗੇਟ ਤੋਂ ਨਤਮਸਤਕ ਹੋ ਕੇ ਹੱਥ ਜੋੜ ਕੇ ਅਤੇ ਜ਼ਮੀਨ ਨੂੰ ਪੈ ਹੱਥ ਲਾ ਕੇ ਜਿਹੜੀ ਆ ਨਤਮਸਤਕ ਹੋਣ ਕਿ ਅਸੀਂ ਦਰਬਾਰ ਸਾਹਿਬ ਦੇ ਰਸਤਿਆਂ ਦੇ ਵਿੱਚ ਜਿਹੜੇ ਆਪਣੇ ਚਰਨ ਜਿਹੜੇ ਪਾਲੇ ਆ, ਇਹੋ ਜਿਹਾ ਮੈਸੇਜ ਜਿਹੜਾ ਬੱਸ ਅੱਡੇ ਤੋਂ ਜਿਹੜਾ ਮਿਲਣਾ ਚਾਹੀਦਾ। ਅਤੇ ਬੀ ਡਿਵੀਜ਼ਨ ਥਾਣੇ ਦੇ ਲਾਗੇ ਜੋ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੂੰ ਰਸਤੇ ਹਨ, ਉਹਨਾਂ ਦੇ ਰਸਤੇ ਜਿਹੜੇ ਬਹੁਤ ਟੁੱਟੇ ਹੋਏ ਹਨ ਅਤੇ ਸੁੰਦਰ ਜਿਹੜੀ ਆ ਵਧੀਆ ਜਿਹੜੀ ਆ ਪਾਰਕਿੰਗ ਦੇ ਜਿਹੜੀ ਆ ਗਲਿਆਰਾ ਪਾਰਕਿੰਗ ਹੈ ਉੱਥੇ ਵੀ ਚੂਹਿਆਂ ਨੇ ਰੁੱਢਾਂ ਕੱਢੀਆਂ। ਦਰਬਾਰ ਸਾਹਿਬ ਦੇ ਆਲੇ ਦੁਆਲੇ ਸੁਧਾਰ ਹੋਣਾ ਚਾਹੀਦਾ ਜੀ, ਸਭ ਤੋਂ ਵੱਡੀ ਗੱਲ ਬਿਲਕੁਲ ਵੱਡੇ ਪੱਧਰ 'ਤੇ ਸੁਧਾਰ ਹੋਣਾ ਚਾਹੀਦਾ ਅਤੇ ਗਲਿਆਰਾ ਪਾਰਕਿੰਗ ਦੇ 24 ਘੰਟੇ ਸਕਿਉਰਿਟੀ ਕਾਰਪੋਰੇਸ਼ਨ ਵੱਲੋਂ ਜਿਹੜੀ ਆ ਪਹਿਲਾਂ ਹੁੰਦੀ ਸੀ ਹੁਣ ਬਿਲਕੁਲ ਨਹੀਂ ਆ, ਉੱਥੇ ਵਾਰਾ ਜਿਹੜੇ ਆ ਲੋਕ ਬੈਠ ਕੇ ਨਸ਼ੇੜੀ ਲੋਕ ਸੰਗਤਾਂ ਦੀ ਬਹੁਤ ਵੱਡੇ ਪੱਧਰ 'ਤੇ ਚੋਰੀ ਕਰ ਰਹੇ ਹਨ ਜੋ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਕੁੰਭਕਰਨੀ ਨੀਂਦੇ ਸੁੱਤਾ ਪਿਆ ਹੈ। ਸੰਗਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਪਹੁੰਚਦੀਆਂ ਨੇ, ਪਰ ਜਦੋਂ ਸਾਹਮਣੇ ਠੇਕੇ ਸ਼ਰਾਬ ਦੇ ਹੋਣ, ਮੀਟ ਦੇ ਹੋਣ, ਤੰਬਾਕੂ ਦੇ ਹੋਣ ਤਾਂ ਸੰਗਤਾਂ ਦੇ ਕੀ ਅਸਰ ਪਵੇਗਾ। ਸੰਗਤ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਅਤੇ ਜਿਹਦੇ ਵਿੱਚ ਸੰਗਤ ਪ੍ਰਸ਼ਾਸਨ ਤੋਂ ਨਾਰਾਜ਼ ਵੀ ਲੱਗ ਰਹੀ ਆ। ਫਿਰ ਕੈਮਰਾ ਪਰਸਨ ਕਹੂੰਗਾ ਇੱਕ ਵਾਰੀ ਚਾਰੇ ਪਾਸੇ ਤਸਵੀਰਾਂ ਲਈਆਂ ਜਾਣ। ਪੁਲਿਸ ਦੀ ਗੱਡੀ ਠੇਕੇ ਦੇ ਬਾਹਰ ਰਾਖੀ ਕਰਦੀ ਨਜ਼ਰ ਆ ਰਹੀ ਹੈ, ਦੇ ਸਕਦੇ ਤਸਵੀਰਾਂ ਤੁਸੀਂ। ਅਤੇ ਜਿਹੜੀ ਇੱਥੇ ਸੰਗਤ ਪਹੁੰਚ ਰਹੀ ਆ ਉਹ ਇਹੀ ਵਾਰ ਵਾਰ ਕਹਿ ਰਹੀ ਆ ਕਿ ਜਿਹੜੇ ਠੇਕੇ ਸ਼ਰਾਬ ਦੇ ਜਾਂ ਮੀਟ ਜਾਂ ਤੰਬਾਕੂ ਦੀਆਂ ਦੁਕਾਨਾਂ ਹੈਗੀਆਂ ਨੇ ਜਿਹੜੇ ਗੁਰੂ ਰਾਮਦਾਸ ਦੇ ਰਸਤੇ ਨੂੰ ਹਰਿਮੰਦਰ ਸਾਹਿਬ ਨੂੰ ਜਾਣ ਵਾਲੇ ਰਸਤੇ ਦੇ ਵਿੱਚ ਆਉਂਦੀਆਂ ਨੇ ਉਹ ਪ੍ਰੋਪਰ ਤਰੀਕੇ ਨਾਲ ਬੰਦ ਹੋਣੀਆਂ ਚਾਹੀਦੀਆਂ ਨੇ। ਇਸੇ ਕਰਕੇ ਜਿਹੜੀ ਕਿ ਸੰਗਤ ਨਾਲ ਅਸੀਂ ਖਾਸ ਗੱਲਬਾਤ ਕੀਤੀ। ਕੈਮਰਾਮੈਨ ਮਨੋਜ ਦੇ ਨਾਮ ਮਨਜਿੰਦਰ ਸਿੰਘ, ਲਿਵਿੰਗ ਇੰਡੀਆ ਨਿਊਜ਼, ਅੰਮ੍ਰਿਤਸਰ।